ਵੈਲਕਮ ਟੂ ਮਾਈ ਚੈਨਲ ਪੰਜਾਬੀ ਕੈਨੇਡੀਅਨ ਰਸੋਈ। ਅੱਜ ਮੈਂ ਤੁਹਾਡੇ ਲਈ ਮੂੰਗੀ ਦੀ ਦਾਲ ਬਣਾਉਂਗੀ, ਬਿਲਕੁਲ ਇੰਡੀਆ ਦੀ ਭੜੋਲੀ ਵਰਗੀ ਦਾਲ। ਇੱਕ ਕੌਲੀ ਮੂੰਗੀ ਦੀ ਦਾਲ, 1 ਚਮਚ ਜੀਰਾ, ਥੋੜਾ ਜਿਹਾ ਟੇਸਟ ਲਈ ਗਰਮ ਮਸਾਲਾ, ਨਮਕ, ਹਲਦੀ, 4 ਹਰੀ ਮਿਰਚ, 5 ਲਸਣ ਦੇ ਪੀਸ, थोड़ा जिहा अदरक, हाफ टमाटर, 2 प्याज, ते बटर, थोड़े जिहियां डंडियां मेथे दियां ते धनिया दियां रख लैणियां। दाल नूं आपां वॉश कर लवांगे। कुकर दे विच 5 कप पानी दे पा लवांगे। ते आपां हुण दाल ऐड कर लवांगे। आपां इस नूं पानी विच पा के बॉयल करन लई थोड़ा चिर रखिया। आपां ये सारा समान छिल लवांगे ते धो लवांगे। ਹੁਣ ਇਹ ਸਾਰਾ ਸਟਫ ਕੱਟ ਲਵਾਂਗੇ। ਹੁਣ ਆਪਣੀ ਦਾਲ ਉਬਾਲਣੀ ਸ਼ੁਰੂ ਹੋ ਗਈ ਆ। ਹੁਣ ਇਸ 'ਚ ਆਪਾਂ ਸਾਰਾ ਸਟਫ ਐਡ ਕਰਾਂਗੇ। ਆਪਾਂ 2 ਪਿਆਜ਼ ਇਸ ਲਈ ਲਏ ਆ, ਥੋੜੇ ਜਿਹੇ ਆਪਾਂ ਦਾਲ ਵਿੱਚ ਪਾਵਾਂਗੇ, ਫਿਰ ਬਾਅਦ ਵਿੱਚ ਤੜਕੇ ਲਈ ਰੱਖਣੇ ਆ ਥੋੜੇ। ਹਾਫ ਟਮਾਟੋ ਆਪਾਂ ਤੜਕੇ ਵਾਸਤੇ ਰੱਖਿਆ। ਹੁਣ ਆਪਣੀ ਦਾਲ ਉਬਲਣੀ ਸ਼ੁਰੂ ਹੋ ਗਈ। ਇਸ ਵਿੱਚ ਆਪਾਂ ਲਸਣ, ਅਦਰਕ, ਮਿਰਚਾਂ, ਪਿਆਜ਼ ਪਾ ਦੇਵਾਂਗੇ। ਹੁਣ ਆਪਾਂ 2 ਪੀਸ ਬਟਰ ਦੇ ਐਡ ਕਰ ਦੇਵਾਂਗੇ। ਦੋ ਸਪੂਨ ਆਪਾਂ ਹਲਦੀ ਲਈ ਆ, 2 ਸਪੂਨ ਲੂਣ ਐਡ ਕੀਤਾ, ਹਾਫ ਸਪੂਨ ਆਪਾਂ ਗਰਮ ਮਸਾਲਾ ਐਡ ਕੀਤਾ। ਹੁਣ ਆਪਾਂ ਢੱਕਣ ਬੰਦ ਕਰ ਦੇਵਾਂਗੇ ਤੇ 7 ਸੀਟੀਆਂ ਵਜਾਵਾਂਗੇ। ਆਪਣੀ ਦਾਲ ਰੈਡੀ ਹੋ ਰਹੀ ਆ। ਆਪਾਂ ਪਿਆਜ਼ ਤੇ ਟਮਾਟਰ ਨੂੰ ਛੋਟੇ ਛੋਟੇ ਪੀਸ ਵਿੱਚ ਕੱਟ ਲਵਾਂਗੇ ਤੜਕੇ ਵਾਸਤੇ। ਆਪਾਂ 5-6 ਪੀਸ ਛੋਟੇ ਛੋਟੇ ਬਟਰ ਤੇ ਪਾ ਲੈਣੇ ਆ ਤੇ ਇਸ ਨੂੰ ਗਰਮ ਹੋਣ ਤੱਕ ਵੇਟ ਕਰਾਂਗੇ। ਤੇ ਹੁਣ ਆਪਾਂ ਜੀਰਾ ਐਡ ਕਰ ਲਵਾਂਗੇ ਤੇ ਇਸ ਨੂੰ ਥੋੜਾ ਜਿਹਾ ਭੁੰਨਾਂਗੇ। ਹੁਣ ਆਪਣਾ ਜੀਰਾ ਭੁੰਨਿਆ ਗਿਆ ਤੇ ਆਪਾਂ ਪਿਆਜ਼ ਐਡ ਕਰਾਂਗੇ। ਇਸ ਨੂੰ ਬਰਾਊਨ ਹੋਣ ਤੱਕ ਵੇਟ ਕਰਾਂਗੇ। ਪਿਆਜ਼ ਬਰਾਊਨ ਹੋ ਚੁੱਕੇ ਨੇ ਤੇ ਹਾਫ ਟਮਾਟਰ ਕੱਟਿਆ ਹੋਇਆ ਐਡ ਕਰ ਦੇਣਾ। ਆਪਣਾ ਤੜਕਾ ਰੈਡੀ ਹੋ ਚੁੱਕਿਆ। ਦਾਲ ਦੀਆਂ 7 ਸੀਟੀਆਂ ਵੱਜ ਚੁੱਕੀਆਂ ਨੇ ਤੇ ਦਾਲ ਰੈਡੀ ਆ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਣੀ ਦਾਲ ਚੰਗੀ ਤਰ੍ਹਾਂ ਘੋਟੀ ਗਈ ਹੈ। ਇਸ ਨੂੰ ਆਪਾਂ ਤੜਕੇ ਵਿੱਚ ਐਡ ਕਰਾਂਗੇ। ਹੁਣ ਆਪਾਂ ਥੋੜਾ ਜਿਹਾ ਧਨੀਆ ਤੇ ਮੇਥੇ ਇਸੇ ਕੱਟਿਆ ਹੋਇਆ ਐਡ ਕਰਾਂਗੇ। ਆਪਣੀ ਦਾਲ ਰੈਡੀ ਹੈ। ਇਸ ਨੂੰ ਆਪਾਂ ਸਰਵ ਕਰਾਂਗੇ। ਇਹ ਦਾਲ ਵਿੰਟਰ ਵਿੱਚ ਬਹੁਤ ਚੰਗੀ ਲੱਗਦੀ ਹੈ। ਤੁਸੀਂ ਜ਼ਰੂਰ ਘਰੇ ਬਣਾਇਓ ਤੇ ਮੈਨੂੰ ਕਮੈਂਟ ਜ਼ਰੂਰ ਕਰਿਓ। ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਪਲੀਜ਼। ਥੈਂਕ ਯੂ।